पर मैं पीना कली दारू पर सौ पा लिया ए चीज नू देख के भी अज तो बाद जटा दारू भी पीनी नहीं ये भी सड़ी हड्डी बह जाती आ। गलती गगन भीरे मैं आप दी मानदा वा भी मैं थोड़े नाल गल क्लीयर नहीं पहला कीती एक दारू करागी सारे कारनामे एक चीज का स्टैंड लवेंगे जटो दारू नहीं जिंदगी मैं पीऊ जिन्हों मैं पींदा देख गया मेरा जलूस कट दब के ते दिनी प्रसिद्ध गायक शहरी मान अते मनप्रीत मन्ना वलो अपने सोशल मीडिया हैंडल ते लाइव होके मशहूर गायक गगन कोकरी वलो एमी विर्क दे नाम ते पैसों दे लैण देण दे होए धोखे ते गगन कोकरी नूं दारू दे नशे विच काफ़ी अपशब्द बोले गए सन जिसनों लैके अज सवेरे उठदिआं ही शहरी मान अते मनप्रीत मन्ना वलो अपने सोशल मीडिया ते मुआफ़ी मंगी गई। प्रसिद्ध गायक शहरी मान वालों अपने सोशल मीडिया से स्टेटस विच लिख के जिथे मुआफ़ी मंगी गई उत्थे ही मनप्रीत मन्ना वालों भी लाइव होकर मुद्दे नूं स्पष्ट किया गया। शहरी मान इस मुद्दे ते लिखते हैं गगन कोकरी छोटे वीर नाल हुणे गल होई बहुत सालों बाद ते बाकी अपना कोई रौला नहीं गगन नाल जिन्हां नाल हैगा सी ओह सब नूं पहलां दा ही पता बाकी हुण तां उन्हां नाल भी कोई बाला गुस्सा नहीं क्योंकि लाइफ इज शॉर्ट मैन कोई फायदा नहीं इन्हां चीज़ां दा। मेरी बेनती आ मुद्दा ना बनाओ बाला इस गल नूं ते एक गल होर अज तो साली दारू बंद। मनप्रीत मन्ना वालों अपनी गलती नूं कबूलदिआं लाइव होके जो इस मुद्दे बारे स्पष्ट किया गया वो तुसीं खुद ही सुन लवो। सारिआं नूं सति श्री अकाल। पहली गल जिहड़ी राती गल हो गई आ यार ये दारू पीती च हो गई आ ते वैसे तां दारू पीनी नहीं चाहीदी आ लैसन मिलिआ जिंदगी दा मैनूं मिलिआ आप भी देख लिओ। वैसे मैं समझाउंदा सी भी चिट्टा पींदिया पर मैं पीना कली दारू पर सौ पा लिया ए चीज़ नूं देख के भी अज तो बाद जटा दारू भी पीनी नहीं ये भी सड़ी हड्डी बह जाती आ। गल हुई सी भाई कोकरी दी ते जो भी मैं बोलिया सारे ने सुनी लिया वह मुद्दा एडा बना लिया यार चीज़ का। पहली गल तो मैं आपकी गलती मानता घर की गल सी साड़ी घर च रहनी चाहिए सी पर दारू करा गई है ये कारनामा मेरे तो। गल ये हुई सी बाई नाल फिर गल हुई सारी गल असी क्लीयर कीती फिर ते बाई कहना यार भी साडा प्यार इन्ना सी सिरा जदों शूट कीता वा उहदे पिछे गगन कोकरी ही हुंदा सी भरा वांगू रहे असी पर मिसअंडरसटैंडिंग कित्थे तक गल नूं लै जांदी आ। बाई नाल गल हुई कहना यार भी तैनूं लगदा सी भी साला 56,000 रुपये पिछे आपां खड़े आ जां मेरा कारोबार इहदे पिछे चलदा वा। कहना जेड़े ऑर्गनाइजर सीगे उन्होंने नहीं वीजा लवाया उही पैसे खा गए। बड़ा सोचा यार बह के भी राती बोल बहुत कुछ आया। गलती गगन भीरे मैं आप दी मानदा वा भी मैं थोड़े नाल गल क्लीयर नहीं पहला कीती एक दारू करा गई सारे कारनामे सब तो बड़ी गल ये सी जे ये गल सीगी भी मेरे मन च मैं पड़ास कढ़िया मैं अंदर दबी बैठा सी कल फिर गल यही हो गई थोड़े नाल मैं गल क्लीयर करदा भी आ हो कहा तू है ना फिर तुसी कहना सी भी भरा भी आ ते आ गल आ चाहे आपां दोनों रोंग हुंदे उत्थे पर हुण मैं एक गल कहना भी सारे वीरां नूं जिहड़े पेजां वाले यार दबी रख रहे आ कम नूं शेयरिंग ते शेयरिंग शेयरिंग ते शेयरिंग मैं तां डक्किआ इन्ना पिआ सी हजे उठिआ वां ते हजे भी शरीर च नशा पर अज एक चीज़ का स्टैंड लवेंगे जटो दारू नहीं जिंदगी मैं पीऊ जिन्हों मैं पींदा देख गया मेरा जलूस कट दब के ते गगन भाई मैं सॉरी मंगदा ते तो साली गल गल्लां गल्लां च गल हो गई पर उहदा मुद्दा ही बन गया हरेक चैनल वाला चलाई जांदा यार चलो
ਉਹਨਾਂ ਨੂੰ ਵੀ ਨਹੀਂ ਸੀ ਪਤਾ, ਪਰ ਮੈਂ ਉਹਨਾਂ ਨੂੰ ਵੀ ਕਲੀਅਰ ਕਰ ਰਿਹਾ ਵੀ ਵੀਰਿਓ ਦੇਖੋ ਉਹ ਵੀਡੀਓ ਸ਼ੇਅਰ ਕੀਤੀ ਸੀ ਨਾ, ਆਹ ਵੀਡੀਓ ਵੀ ਕਲੀਅਰ ਕਰ ਦਿਓ ਸਾਰਿਆਂ ਨਾਲ, ਕਿਉਂਕਿ ਯਾਰ ਕਿਸੇ ਦੀ ਲਾਈਫ ਖਰਾਬ ਹੋ ਜਾਣੀ ਸੀ। ਮੈਂ ਕਦੇ ਸੋਚਦਾ ਵੀ ਨਹੀਂ ਕਿਸੇ ਬਾਰੇ ਮਾੜਾ, ਪਰ ਦਾਰੂ ਪੀਤੀ 'ਚ ਮੇਰੇ ਤੋਂ ਆਹ ਕੁਛ ਹੋ ਗਿਆ। ਹੁਣ ਇੱਦੋਂ ਵੱਧ ਮੈਨੂੰ ਸਮਝ ਨਹੀਂ ਆਉਂਦੀ, ਹੁਣ ਮੈਂ ਕਨਫਿਊਜ਼ ਇੰਨਾ ਹੋਇਆ ਪਿਆ ਵਾਂ। ਪਰ ਗਗਨ ਬਾਈ ਦਿਲੋਂ ਸੋਰੀ ਮੰਗ ਰਿਹਾ, ਦਿਲੋਂ ਮੇਤੋਂ ਗਲਤੀ ਹੋਈ ਆ, ਨਿੱਕਾ ਭਰਾ ਸੀ ਤੇਰਾ, ਨਿੱਕਾ ਭਰਾ ਸਮਝ ਕੇ ਮਾਫ਼ ਕਰ ਦੀ। ਪਹਿਲੀ ਗੱਲ ਜਿਹੜੀ ਰਾਤੀ ਗੱਲ ਹੋ ਗਈ ਆ ਯਾਰ, ਇਹ ਦਾਰੂ ਪੀਤੀ 'ਚ ਹੋ ਗਈ ਆ, ਅਤੇ ਵੈਸੇ ਤਾਂ ਦਾਰੂ ਪੀਣੀ ਨਹੀਂ ਚਾਹੀਦੀ। ਆਹ ਲੈਸਨ ਮਿਲਿਆ ਜ਼ਿੰਦਗੀ ਦਾ ਮੈਨੂੰ ਮਿਲਿਆ, ਆਪ ਵੀ ਦੇਖ ਲਿਓ। ਵੈਸੇ ਮੈਂ ਸਮਝਾਉਂਦਾ ਸੀ ਵੀ ਚਿੱਟਾ ਪੀਂਦਿਆ, ਪਰ ਮੈਂ ਪੀਂਦਾ ਇਕੱਲੀ ਦਾਰੂ, ਪਰ ਸਹੁੰ ਪਾ ਲਈ ਆ ਇਹ ਚੀਜ਼ ਨੂੰ ਦੇਖ ਕੇ ਵੀ ਅੱਜ ਤੋਂ ਬਾਅਦ ਜਿਹੜਾ ਦਾਰੂ ਵੀ ਪੀਣੀ ਨਹੀਂ, ਇਹ ਵੀ ਸਾਲੀ ਹੱਡੀ ਬਹਿ ਜਾਂਦੀ ਆ। ਗੱਲ ਹੋਈ ਸੀ ਬਾਈ ਕੋਕਰੀ ਦੀ, ਅਤੇ ਜੋ ਵੀ ਮੈਂ ਬੋਲਿਆ ਸਾਰਿਆਂ ਨੇ ਸੁਣੀ ਲਿਆ। ਉਹ ਮੁੱਦਾ ਐਡਾ ਬਣਾ ਲਿਆ ਯਾਰ ਚੀਜ਼ ਦਾ, ਪਹਿਲੀ ਗੱਲ ਤਾਂ ਮੈਂ ਆਪਦੀ ਗਲਤੀ ਮੰਨਦਾ, ਉਹ ਘਰ ਦੀ ਗੱਲ ਸੀ, ਸਾਡੀ ਘਰ 'ਚ ਰਹਿਣੀ ਚਾਹੀਦੀ ਸੀ, ਪਰ ਦਾਰੂ ਕਰਾ ਗਈ ਆ ਇਹ ਕਾਰਨਾਮਾ ਮੇਰੇ ਤੋਂ। ਗੱਲ ਇਹ ਹੋਈ ਸੀ ਬਾਈ ਨਾਲ, ਫਿਰ ਗੱਲ ਹੋਈ, ਸਾਰੀ ਗੱਲ ਅਸੀਂ ਕਲੀਅਰ ਕੀਤੀ ਫਿਰ, ਅਤੇ ਬਾਈ ਕਹਿੰਦਾ ਯਾਰ ਵੀ ਸਾਡਾ ਪਿਆਰ ਇੰਨਾ ਸੀ, ਸਿਰਾ ਜਦੋਂ ਸ਼ੂਟ ਕੀਤਾ ਵਾ ਉਹਦੇ ਪਿੱਛੇ ਗਗਨ ਕੋਕਰੀ ਹੁੰਦਾ ਸੀ, ਭਰਾ ਵਾਂਗੂ ਰਹੇ ਹਾਂ ਅਸੀਂ, ਪਰ ਮਿਸਅੰਡਰਸਟੈਂਡਿੰਗ ਕਿੱਥੇ ਤੱਕ ਗੱਲ ਨੂੰ ਲੈ ਜਾਂਦੀ ਆ। ਬਾਈ ਨਾਲ ਗੱਲ ਹੋਈ, ਕਹਿੰਦਾ ਯਾਰ ਵੀ ਤੈਨੂੰ ਲੱਗਦਾ ਸੀ ਵੀ ਸਾਲਾ 50,000 ਰੁਪਈਏ ਪਿੱਛੇ ਆਪਾਂ ਖੜ੍ਹੇ ਹਾਂ, ਜਾਂ ਮੇਰਾ ਕਾਰੋਬਾਰ ਇਹਦੇ ਪਿੱਛੇ ਚੱਲਦਾ ਵਾ। ਕਹਿੰਦਾ ਜਿਹੜੇ ਔਰਗਨਾਈਜ਼ਰ ਸੀਗੇ ਉਹਨਾਂ ਨੇ ਨਹੀਂ ਵੀਜ਼ਾ ਲਵਾਇਆ, ਉਹੀ ਪੈਸੇ ਖਾ ਗਏ। ਬੜਾ ਸੋਚਿਆ ਯਾਰ ਬਹਿ ਕੇ ਵੀ ਰਾਤੀ, ਬੋਲ ਬਹੁਤ ਗੁੱਸਾ ਆਇਆ। ਗਲਤੀ ਗਗਨ ਵੀਰੇ ਮੈਂ ਆਪਦੀ ਮੰਨਦਾ ਵਾਂ ਵੀ ਮੈਂ ਤੁਹਾਡੇ ਨਾਲ ਗੱਲ ਕਲੀਅਰ ਨਹੀਂ ਪਹਿਲਾਂ ਕੀਤੀ, ਇਹ ਦਾਰੂ ਕਰਾ ਗਈ ਸਾਰੇ ਕਾਰਨਾਮੇ। ਸਭ ਤੋਂ ਵੱਡੀ ਗੱਲ ਇਹ ਸੀ, ਜੇ ਇਹ ਗੱਲ ਸੀਗੀ ਵੀ ਮੇਰੇ ਮਨ 'ਚ, ਮੈਂ ਭੜਾਸ ਕੱਢਿਆ, ਮੈਂ ਅੰਦਰ ਦੱਬੀ ਬੈਠਾ ਸੀ, ਕੱਲ੍ਹ ਫਿਰ ਗੱਲਾਂ ਹੀ ਇਹੋ ਜਿਹੀਆਂ ਹੋ ਗਈਆਂ। ਤੁਹਾਡੇ ਨਾਲ ਮੈਂ ਗੱਲ ਕਲੀਅਰ ਕਰਦਾ ਵੀ ਆਹ ਹੋ ਕਿਹਾ ਤੂੰ, ਹੈ ਨਾ, ਫਿਰ ਤੁਸੀਂ ਕਹਿਣਾ ਸੀ ਵੀ ਭਰਾ ਵੀ ਆਹ ਅਤੇ ਆਹ ਗੱਲ ਆ, ਚਾਹੇ ਆਪਾਂ ਦੋਨੋਂ ਰੋਂਗ ਹੁੰਦੇ ਉੱਥੇ। ਪਰ ਹੁਣ ਮੈਂ ਇੱਕ ਗੱਲ ਕਹਿੰਦਾ ਵੀ ਸਾਰੇ ਵੀਰਾਂ ਨੂੰ ਜਿਹੜੇ ਪੇਜਾਂ ਵਾਲੇ ਯਾਰ ਦੱਬੀ ਰੱਖ ਰਹੇ ਆ ਕੰਮ ਨੂੰ, ਸ਼ੇਅਰਿੰਗ ਅਤੇ ਸ਼ੇਅਰਿੰਗ, ਸ਼ੇਅਰਿੰਗ ਅਤੇ ਸ਼ੇਅਰਿੰਗ, ਮੈਂ ਤਾਂ ਡੱਕਿਆ ਇੰਨਾ ਪਿਆ ਸੀ, ਹਜੇ ਉੱਠਿਆ ਵਾਂ ਅਤੇ ਹਜੇ ਵੀ ਸਰੀਰ 'ਚ ਨਸ਼ਾ। ਪਰ ਅੱਜ ਇੱਕ ਚੀਜ਼ ਦਾ ਸਟੈਂਡ ਲਵਾਂਗੇ ਜੱਟੋ, ਦਾਰੂ ਨਹੀਂ ਜ਼ਿੰਦਗੀ 'ਚ ਮੈਂ ਪੀਊਂ, ਜਿਹਨੂੰ ਮੈਂ ਪੀਂਦਾ ਦੇਖ ਗਿਆ ਮੇਰਾ ਜਲੂਸ ਕੱਢੋ ਦੱਬ ਕੇ। ਅਤੇ ਗਗਨ ਬਾਈ ਮੈਂ ਸੋਰੀ ਮੰਗਦਾ ਤੇ ਤੋਂ, ਉਹ ਸਾਲੀ ਗੱਲ ਗੱਲਾਂ ਗੱਲਾਂ 'ਚ ਗੱਲ ਹੋ ਗਈ, ਪਰ ਉਹਦਾ ਮੁੱਦਾ ਹੀ ਬਣ ਗਿਆ, ਹਰੇਕ ਚੈਨਲ ਵਾਲਾ ਚਲਾਈ ਜਾਂਦਾ ਯਾਰ। ਚਲੋ ਉਹਨਾਂ ਨੂੰ ਵੀ ਨਹੀਂ ਸੀ ਪਤਾ, ਪਰ ਮੈਂ ਉਹਨਾਂ ਨੂੰ ਵੀ ਕਲੀਅਰ ਕਰ ਰਿਹਾ ਵੀ ਵੀਰਿਓ ਦੇਖੋ ਉਹ ਵੀਡੀਓ ਸ਼ੇਅਰ ਕੀਤੀ ਸੀ ਨਾ, ਆਹ ਵੀਡੀਓ ਵੀ ਕਲੀਅਰ ਕਰ ਦਿਓ ਸਾਰਿਆਂ ਨਾਲ, ਕਿਉਂਕਿ ਯਾਰ ਕਿਸੇ ਦੀ ਲਾਈਫ ਖਰਾਬ ਹੋ ਜਾਣੀ ਸੀ। ਮੈਂ ਕਦੇ ਸੋਚਦਾ ਵੀ ਨਹੀਂ ਕਿਸੇ ਬਾਰੇ ਮਾੜਾ, ਪਰ ਦਾਰੂ ਪੀਤੀ 'ਚ ਮੇਰੇ ਤੋਂ ਆਹ ਕੁਛ ਹੋ ਗਿਆ। ਹੁਣ ਇੱਦੋਂ ਵੱਧ ਮੈਨੂੰ ਸਮਝ ਨਹੀਂ ਆਉਂਦੀ, ਹੁਣ ਮੈਂ ਕਨਫਿਊਜ਼ ਇੰਨਾ ਹੋਇਆ ਪਿਆ ਵਾਂ। ਪਰ ਗਗਨ ਬਾਈ ਦਿਲੋਂ ਸੋਰੀ ਮੰਗ ਰਿਹਾ, ਦਿਲੋਂ ਮੇਤੋਂ ਗਲਤੀ ਹੋਈ ਆ, ਨਿੱਕਾ ਭਰਾ ਸੀ ਤੇਰਾ, ਨਿੱਕਾ ਭਰਾ ਸਮਝ ਕੇ ਮਾਫ਼ ਕਰ ਦੀ। ਜਿਹੜੀ ਰਾਤੀ ਗੱਲ ਹੋ ਗਈ ਆ ਯਾਰ, ਇਹ ਦਾਰੂ ਪੀਤੀ 'ਚ ਹੋ ਗਈ ਆ, ਅਤੇ ਵੈਸੇ ਤਾਂ ਦਾਰੂ ਪੀਣੀ ਨਹੀਂ ਚਾਹੀਦੀ। ਆਹ ਲੈਸਨ ਮਿਲਿਆ ਜ਼ਿੰਦਗੀ ਦਾ ਮੈਨੂੰ ਮਿਲਿਆ, ਆਪ ਵੀ ਦੇਖ ਲਿਓ। ਵੈਸੇ ਮੈਂ ਸਮਝਾਉਂਦਾ ਸੀ ਵੀ ਚਿੱਟਾ ਪੀਂਦਿਆ, ਪਰ ਮੈਂ ਪੀਂਦਾ ਇਕੱਲੀ ਦਾਰੂ, ਪਰ ਸਹੁੰ ਪਾ ਲਈ ਆ ਇਹ ਚੀਜ਼ ਨੂੰ ਦੇਖ ਕੇ ਵੀ ਅੱਜ ਤੋਂ ਬਾਅਦ ਜਿਹੜਾ ਦਾਰੂ ਵੀ ਪੀਣੀ ਨਹੀਂ, ਇਹ ਵੀ ਸਾਲੀ ਹੱਡੀ ਬਹਿ ਜਾਂਦੀ ਆ। ਗੱਲ ਹੋਈ ਸੀ ਬਾਈ ਕੋਕਰੀ ਦੀ, ਅਤੇ ਜੋ ਵੀ ਮੈਂ ਬੋਲਿਆ ਸਾਰਿਆਂ ਨੇ ਸੁਣੀ ਲਿਆ। ਉਹ ਮੁੱਦਾ ਐਡਾ ਬਣਾ ਲਿਆ ਯਾਰ ਚੀਜ਼ ਦਾ, ਪਹਿਲੀ ਗੱਲ ਤਾਂ ਮੈਂ ਆਪਦੀ ਗਲਤੀ ਮੰਨਦਾ, ਉਹ ਘਰ ਦੀ ਗੱਲ ਸੀ, ਸਾਡੀ ਘਰ 'ਚ ਰਹਿਣੀ ਚਾਹੀਦੀ ਸੀ, ਪਰ ਦਾਰੂ ਕਰਾ ਗਈ ਆ ਇਹ ਕਾਰਨਾਮਾ ਮੇਰੇ ਤੋਂ। ਗੱਲ ਇਹ ਹੋਈ ਸੀ ਬਾਈ ਨਾਲ, ਫਿਰ ਗੱਲ ਹੋਈ, ਸਾਰੀ ਗੱਲ ਅਸੀਂ ਕਲੀਅਰ ਕੀਤੀ ਫਿਰ, ਅਤੇ ਬਾਈ ਕਹਿੰਦਾ ਯਾਰ ਵੀ ਸਾਡਾ ਪਿਆਰ ਇੰਨਾ ਸੀ, ਸਿਰਾ ਜਦੋਂ ਸ਼ੂਟ ਕੀਤਾ ਵਾ ਉਹਦੇ ਪਿੱਛੇ ਗਗਨ ਕੋਕਰੀ ਹੁੰਦਾ ਸੀ, ਭਰਾ ਵਾਂਗੂ ਰਹੇ ਹਾਂ ਅਸੀਂ, ਪਰ ਮਿਸਅੰਡਰਸਟੈਂਡਿੰਗ ਕਿੱਥੇ ਤੱਕ ਗੱਲ ਨੂੰ ਲੈ ਜਾਂਦੀ ਆ। ਬਾਈ ਨਾਲ ਗੱਲ ਹੋਈ, ਕਹਿੰਦਾ ਯਾਰ ਵੀ ਤੈਨੂੰ ਲੱਗਦਾ ਸੀ ਵੀ ਸਾਲਾ 50,000 ਰੁਪਈਏ ਪਿੱਛੇ ਆਪਾਂ ਖੜ੍ਹੇ ਹਾਂ, ਜਾਂ ਮੇਰਾ ਕਾਰੋਬਾਰ ਇਹਦੇ ਪਿੱਛੇ ਚੱਲਦਾ ਵਾ। ਕਹਿੰਦਾ ਜਿਹੜੇ ਔਰਗਨਾਈਜ਼ਰ ਸੀਗੇ ਉਹਨਾਂ ਨੇ ਨਹੀਂ ਵੀਜ਼ਾ ਲਵਾਇਆ, ਉਹੀ ਪੈਸੇ ਖਾ ਗਏ।
ਬੜਾ ਸੋਚਿਆ ਯਾਰ ਬਹਿ ਕੇ ਵੀ ਰਾਤੀ ਬੋਲ ਬਹੁਤ ਕੁਛ ਆਇਆ। ਗਲਤੀ ਗਗਨ ਵੀਰੇ ਮੈਂ ਆਪਦੀ ਮੰਨਦਾ ਵਾਂ ਵੀ ਮੈਂ ਤੁਹਾਡੇ ਨਾਲ ਗੱਲ ਕਲੀਅਰ ਨਹੀਂ ਪਹਿਲਾਂ ਕੀਤੀ। ਇਹ ਦਾਰੂ ਕਰਾਗੀ ਸਾਰੇ ਕਾਰਨਾਮੇ। ਸਭ ਤੋਂ ਵੱਡੀ ਗੱਲ ਇਹ ਸੀ ਜੇ ਇਹ ਗੱਲ ਸੀਗੀ ਵੀ ਮੇਰੇ ਮਨ 'ਚ ਮੈਂ ਭੜਾਸ ਕੱਢਿਆ ਮੈਂ ਅੰਦਰ ਦੱਬੀ ਬੈਠਾ ਸੀ। ਕੱਲ੍ਹ ਫਿਰ ਗੱਲਾਂ ਹੀ ਇਹੋ ਜਿਹੀਆਂ ਹੋ ਗਈਆਂ। ਤੁਹਾਡੇ ਨਾਲ ਮੈਂ ਗੱਲ ਕਲੀਅਰ ਕਰਦਾ ਵੀ ਆਹ ਹੋ ਕਿਹਾ ਤੂੰ ਹੈ ਨਾ, ਫਿਰ ਤੁਸੀਂ ਕਹਿਣਾ ਸੀ ਵੀ ਭਰਾ ਵੀ ਆਹ ਅਤੇ ਆਹ ਗੱਲ ਆ, ਚਾਹੇ ਆਪਾਂ ਦੋਨੋਂ ਰੋਂਗ ਹੁੰਦੇ ਉੱਥੇ। ਪਰ ਹੁਣ ਮੈਂ ਇੱਕ ਗੱਲ ਕਹਿੰਦਾ ਵੀ ਸਾਰੇ ਵੀਰਾਂ ਨੂੰ ਜਿਹੜੇ ਪੇਜਾਂ ਵਾਲੇ ਯਾਰ ਦੱਬੀ ਰੱਖ ਰਹੇ ਆ ਕੰਮ ਨੂੰ, ਸ਼ੇਅਰਿੰਗ ਅਤੇ ਸ਼ੇਅਰਿੰਗ, ਸ਼ੇਅਰਿੰਗ ਅਤੇ ਸ਼ੇਅਰਿੰਗ। ਮੈਂ ਤਾਂ ਡੱਕਿਆ ਇੰਨਾ ਪਿਆ ਸੀ, ਹਜੇ ਉੱਠਿਆ ਵਾਂ ਅਤੇ ਹਜੇ ਵੀ ਸਰੀਰ 'ਚ ਨਸ਼ਾ। ਪਰ ਅੱਜ ਇੱਕ ਚੀਜ਼ ਦਾ ਸਟੈਂਡ ਲਵਾਂਗੇ ਜੱਟੋ, ਦਾਰੂ ਨਹੀਂ ਜ਼ਿੰਦਗੀ 'ਚ ਮੈਂ ਪੀਊਂ। ਜਿਹਨੂੰ ਮੈਂ ਪੀਂਦਾ ਦੇਖ ਗਿਆ ਮੇਰਾ ਜਲੂਸ ਕੱਢੋ ਦੱਬ ਕੇ। ਅਤੇ ਗਗਨ ਬਾਈ ਮੈਂ ਸੋਰੀ ਮੰਗਦਾ ਤੇਤੋਂ। ਸਾਲੀ ਗੱਲ ਗੱਲਾਂ ਗੱਲਾਂ 'ਚ ਗੱਲ ਹੋ ਗਈ, ਪਰ ਉਹਦਾ ਮੁੱਦਾ ਹੀ ਬਣ ਗਿਆ। ਹਰੇਕ ਚੈਨਲ ਵਾਲਾ ਚਲਾਈ ਜਾਂਦਾ ਯਾਰ। ਚਲੋ ਉਹਨਾਂ ਨੂੰ ਵੀ ਨਹੀਂ ਸੀ ਪਤਾ, ਪਰ ਮੈਂ ਉਹਨਾਂ ਨੂੰ ਵੀ ਕਲੀਅਰ ਕਰ ਰਿਹਾ ਵੀ ਵੀਰੋ ਦੇਖੋ ਉਹ ਵੀਡੀਓ ਸ਼ੇਅਰ ਕੀਤੀ ਸੀ ਨਾ, ਆਹ ਵੀਡੀਓ ਵੀ ਕਲੀਅਰ ਕਰ ਦਿਓ ਸਾਰਿਆਂ ਨਾਲ, ਕਿਉਂਕਿ ਯਾਰ ਕਿਸੇ ਦੀ ਲਾਈਫ ਖਰਾਬ ਹੋ ਜਾਣੀ ਸੀ। ਮੈਂ ਕਦੇ ਸੋਚਦਾ ਵੀ ਨਹੀਂ ਕਿਸੇ ਬਾਰੇ ਮਾੜਾ, ਪਰ ਦਾਰੂ ਪੀਤੀ 'ਚ ਮੇਰੇ ਤੋਂ ਆਹ ਕੁਛ ਹੋ ਗਿਆ। ਹੁਣ ਇਦੋਂ ਵੱਧ ਮੈਨੂੰ ਸਮਝ ਨਹੀਂ ਆਉਂਦੀ, ਹੁਣ ਮੈਂ ਕਨਫਿਊਜ਼ ਇੰਨਾ ਹੋਇਆ ਪਿਆ ਵਾਂ। ਪਰ ਗਗਨ ਬਾਈ ਦਿਲੋਂ ਸੋਰੀ ਮੰਗ ਰਿਹਾ, ਦਿਲੋਂ ਮੇਰੇ ਤੋਂ ਗਲਤੀ ਹੋਈ ਆ। ਨਿੱਕਾ ਭਰਾ ਸੀ ਤੇਰਾ, ਨਿੱਕਾ ਭਰਾ ਸਮਝ ਕੇ ਮਾਫ਼ ਕਰ ਦੀ। ਥੈਂਕ ਯੂ ਅਤੇ ਲਵ ਯੂ ਸਾਰਿਆਂ ਨੂੰ। ਬਿਊਰੋ ਰਿਪੋਰਟ, ਪ੍ਰਾਈਮ ਉਦੇ, ਲੁਧਿਆਣਾ।